ਸਾਨੂੰ ਕਹਿ ਦੇ ਸੁਖਬੀਰ ਬਾਦਲ ਜੀ ਪੰਜ ਵਾਰ ਉਹਦਾ ਪਿਤਾ ਜੀ ਪੰਜਾਬ ਦਾ ਮੁੱਖ ਮੰਤਰੀ ਰਿਹਾ, ਪੰਜ ਵਾਰ ਸਭ ਤੋਂ ਲੰਮਾ ਸਮਾਂ ਰਾਜ ਕੀਤਾ ਜੀ ਉਹਨਾਂ ਨੇ ਪੰਜਾਬ ਦੇ। ਸਰ ਭਗਵੰਤ ਮਾਨ ਨੂੰ 10 ਮਹੀਨਿਆਂ ਦਾ ਪੁੱਛਣ ਦੀ ਬਜਾਏ ਪਹਿਲਾਂ 5 ਵਾਰ ਦਾ ਹਿਸਾਬ ਦਿਓ ਸੁਖਬੀਰ ਬਾਦਲ। ਉਹਦੇ ਬਾਪ ਨੇ ਕੀ ਕੀਤਾ, 5 ਵਾਰ ਮੁੱਖ ਮੰਤਰੀ ਰਿਹਾ, ਸਾਰੇ ਪੰਜਾਬ ਦੇ ਮੁੰਡੇ ਕੁੜੀਆਂ ਬਾਹਰਲੇ ਦੇਸ਼ਾਂ ਜਹਾਜ਼ਾਂ 'ਤੇ ਚੜ ਗਏ ਯਾਰ, ਕਿੰਨਾ ਬਦਮਾਸ਼ ਹੋਇਆ ਇਹਨਾਂ ਦੇ ਰਾਜ 'ਚ ਹੋਇਆ। ਖੁੱਲ੍ਹਾ ਚੈਲੰਜ ਆ ਜੀ ਤੁਹਾਡੇ ਦਾ, ਹੀ ਖੁੱਲ੍ਹਾ ਚੈਲੰਜ ਆ ਸੁਖਬੀਰ ਬਾਦਲ ਨੂੰ, ਜਿੱਥੇ ਮਰਜ਼ੀ ਆਵੇ ਜੀ ਮੈਂ 10 ਮਹੀਨਿਆਂ ਦਾ ਹਿਸਾਬ ਦਿੰਦਾ ਸੁਖਬੀਰ ਬਾਦ, 5 ਵਾਰ ਆਪਣੇ ਬਾਪ ਦੇ ਰਾਜ ਦਾ ਹਿਸਾਬ ਦਿਓ। ਤੋੜ ਗਏ ਜੇ ਉਹ 5 ਵਾਰ ਦਿੱਤੀ ਪੰਜਾਬ ਦੇ ਲੋਕਾਂ ਬੇੜਾ ਗੱਲ ਕਰਦਾ, ਤੁਸੀਂ 2 ਘੰਟੇ ਕਹਿੰਦੇ ਯਾਰ 5 ਵਾਰ ਦਿੱਤੀ। ਮੈਂ ਕਿਸਾਨਾਂ ਦਾ ਲੀਡਰ ਹਾਂ ਜੀ, ਮੈਂ ਕਿਸਾਨਾਂ ਦਾ ਲੀਡਰ ਹਾਂ, ਸਮਝੇ ਦੀ ਗੱਲ। ਪਰਸੋਂ ਚੌਥ ਇੱਕ ਬੰਦੇ ਨੂੰ ਪੁੱਛ ਰਿਹਾ ਜੀ ਬਾਦਲ ਸਾਹਿਬ 5 ਵਾਰਾਂ ਚੀਫ ਮਿਨਿਸਟਰ ਰਹੇ, ਕੀ ਦੇ ਕੇ ਗਏ ਪੰਜਾਬ ਨੂੰ? ਮੈਂ ਕਿਹਾ ਜੀ ਉਹ ਦੇ ਕੇ ਕੀ ਗਏ, ਜੇ ਉਹਨਾਂ ਨੇ ਦੱਸਣਾ ਹੋਇਆ ਵੀ ਦੇ ਕੇ ਕੀ ਗਏ, ਉਹ ਕਹਿੰਦੇ ਜੀ ਸੁਖਬੀਰ ਬਾਦਲ ਦੇ ਗਏ ਪੰਜਾਬ ਦੇ ਲੋਕਾਂ ਨੂੰ, ਜਿੰਨੇ 80 ਦੀਆਂ ਸੀਟਾਂ ਪੰਥ ਦੀਆਂ 2 ਲੈਣ ਦੀਆਂ, ਅਗਲੀਆਂ ਤਾਂ 2 ਵੀ ਨਹੀਂ ਆਉਣੀਆਂ। ਭਗਵੰਤ ਮਾਨ ਕੋਲ ਕੈਪਟਨ ਅਮਰਿੰਦਰ ਸਿੰਘ ਜਿੰਨੇ ਮਾਈ ਆਪਣੇ ਰਾਜ 'ਚ ਕੀ ਕਹਿੰਦੇ 14 ਨੂੰ ਸਾਧੂ ਬਣਾ ਛੱਡਿਆ, ਉਹ 14 ਨੂੰ ਸਾਧੂ ਬਣਾਉਣ ਦਾ ਲੱਗਾ ਸੀ, ਇਹਦੀ ਰੀਸ ਕਰ ਲੈਣਗੇ ਭਗਵੰਤ ਮਾਨ ਦੀ ਰੀਸ ਕਰ ਲੈਣਗੇ ਅਕਾਲੀ ਕਾਂਗਰਸ। ਆਪਾਂ ਕੱਲ੍ਹ ਐਗਰੀਕਲਚਰ ਦਾ ਸੈਸ਼ਨ ਜਿਹੜਾ ਹੋਊਗਾ, ਕੱਲ੍ਹ ਮੈਂ ਵੀ ਆਉਣਾ, ਮੈਂ ਵੀ ਬੋਲਣਾ। ਕੱਲ੍ਹ ਕਾਫੀ ਲੋਕ ਆਏ ਆ ਜਿਹੜੇ ਐਗਰੀਕਲਚਰ 'ਤੇ ਵੀ ਇਨਵੈਸਟ ਕਰਨਾ ਚਾਹੁੰਦੇ, ਉਹਨਾਂ ਨੂੰ ਵੈਲਕਮ ਕਰਾਂਗੇ। ਪਹਿਲਾਂ ਕੱਲ੍ਹ ਆਪਾਂ ਦੇਖਾਂਗੇ ਵੀ ਉਹ ਕੀ ਕਰਦੇ। ਐਗਰੀਕਲਚਰ ਤੇ ਜਿਹੜੀਆਂ ਕੰਪਨੀਆਂ ਇਨਵੈਸਟ ਕਰਨਾ ਚਾਹੁੰਦੀਆਂ ਜਾਂ ਜਿਨ੍ਹਾਂ ਨੂੰ ਤੁਸੀਂ ਕੋਈ ਪ੍ਰੈਜੈਂਟੇਸ਼ਨ ਦੇਣੀ ਆ, ਉਹ ਇੰਡੀਅਨ ਕੰਪਨੀਆਂ ਇਹ ਜਾਂ ਕੋਈ ਬਾਹਰੋਂ ਵੀ ਇੰਟਰਸਟ ਦਿਖਾ ਰਿਹਾ ਪੰਜਾਬ ਦੇ? ਨਹੀਂ, ਬਾਹਰੋਂ ਵੀ ਦਿਖਾ ਦੇ, ਬਾਹਰੋਂ ਵੀ ਆ ਤੇ ਇੰਡੀਆ 'ਚੋਂ, ਬ੍ਰਾਜ਼ੀਲ ਤੋਂ ਵੀ ਆਏ ਆ, ਹਾਂ ਕਾਫੀ ਬਾਹਰੋਂ ਵੀ ਆਏ ਆ ਤੇ ਇੱਥੋਂ ਵੀ ਆ, ਸਮਝਦੇ ਕਿ ਨਹੀਂ? ਅਸੀਂ ਤਾਂ ਸਰ ਪੰਜਾਬ ਦੇ ਚਾਹੇ ਐਗਰੀਕਲਚਰ ਹੈ, ਚਾਹੇ ਐਜੂਕੇਸ਼ਨ ਹੈ, ਚਾਹੇ ਹੈਲਥ ਸਿਸਟਮ ਹੈ, ਕੋਈ ਵੀ ਆ, ਜਿੱਥੇ ਕੋਈ ਬੰਦਾ ਇਨਵੈਸਟ ਕਰਨਾ ਚਾਹੁੰਦਾ ਅਸੀਂ ਉੱਥੇ ਉਹਨੂੰ ਵੈਲਕਮ ਕਰਾਂਗੇ। ਆਖਰੀ ਇੱਕ ਸਵਾਲ ਇਹਦੇ ਨਾਲ ਰਿਲੇਟਡ ਹੋ ਰਿਹਾ, ਬਜਟ ਆਉਣ ਵਾਲਾ, ਪੰਜਾਬ ਦੇ ਵਿੱਚ ਐਗਰੀਕਲਚਰ ਦੇ ਬਜਟ ਦੇ ਵਿੱਚ ਕੋਈ ਇਨਹਾਂਸਮੈਂਟ ਦੀ ਉਮੀਦ ਹੈਗੀ ਹੈ, ਕੋਈ ਇਸ ਤਰ੍ਹਾਂ ਦੀ ਪ੍ਰਪੋਜ਼ਲ, ਕੋਈ ਡਿਮਾਂਡ ਕੀਤੀ ਗਈ? ਬਿਲਕੁਲ ਹੈਗੀ, ਪੰਜਾਬ ਜਿਹੜਾ ਮਤਲਬ ਬਜਟ ਜਿਹੜਾ ਪੰਜਾਬ ਪੱਖੀ ਕਿਸਾਨ ਪੱਖੀ, ਤੁਸੀਂ ਘਬਰਾਓ ਨਾ, ਮੈਂ ਕੋਈ ਚੀਜ਼ਾਂ ਦੱਸ ਨਹੀਂ ਸਕਦਾ, ਪਰ ਕਿਸਾਨਾਂ ਲਈ ਬਹੁਤ ਕੁਝ ਹੋਊਗਾ ਬਜਟ ਦੇ ਵਿੱਚ। ਬੜੇ ਅੱਛੇ ਲੋਕ ਆ, ਉਹਨਾਂ ਨੂੰ ਲੱਗਦਾ ਕਿ ਪੰਜਾਬ ਦੀ ਖੇਤੀ ਜਿਹੜੀ ਇਹਦੇ ਅੰਦਰ ਇਨਵੈਸਟ ਕੀਤਾ ਜਾ ਸਕਦਾ, ਮਾਹੌਲ ਬਹੁਤ ਵਧੀਆ, ਪੰਜਾਬ ਦੀ ਧਰਤੀ ਬਹੁਤ ਵਧੀਆ, ਪੰਜਾਬ ਦਾ ਪਾਣੀ ਬਹੁਤ ਵਧੀਆ, ਸਮਝਦੇ ਕਿ ਨਹੀਂ? ਅੱਜ ਵੀ ਵਾਤਾਵਰਨ ਬਹੁਤ ਵਧੀਆ, ਇਸ ਕਰਕੇ ਬਹੁਤ ਲੋਕਾਂ ਦਾ ਇੰਟਰਸਟ ਜਿਹੜਾ ਪੰਜਾਬ 'ਚ ਮਤਲਬ ਖੇਤੀਬਾੜੀ ਵਾਲੇ ਸੈਕਟਰ ਦੇ ਵਿੱਚ ਵੀ ਇਨਵੈਸਟ ਕਰਨ ਦਾ, ਜਿਹੜੇ ਲੋਕ ਕਰਨ ਆਉਣਗੇ ਉਹਨਾਂ ਨੂੰ ਹਰ ਤਰ੍ਹਾਂ ਦੀ ਉਹਨਾਂ ਦੀ ਮਦਦ ਕਰਾਂਗੇ, ਹਰ ਤਰ੍ਹਾਂ ਦੀ ਸਰਕਾਰ ਉਹਨਾਂ ਨੂੰ ਸਹੂਲਤ ਦਊਗੀ। ਆਪਾਂ ਤਾਂ ਚਾਹੁੰਦੇ ਹਾਂ ਐਜੂਕੇਸ਼ਨ ਸੈਕਟਰ 'ਚ ਇਨਵੈਸਟ ਹੋਵੇ, ਹੈਲਥ 'ਚ ਹੋਵੇ, ਖੇਤੀਬਾੜੀ 'ਚ ਹੋਵੇ, ਬਿਜਲੀ 'ਚ ਹੋਵੇ, ਸਾਰੇ ਜਿੱਥੇ ਜਿੱਥੇ ਵੀ ਵਿਕਾਸ ਲਈ ਮਤਲਬ ਹੋ ਸਕਦਾ ਪੰਜਾਬ ਦੇ ਉਹ ਆਉਣ। ਵਿਰੋਧੀ ਕਹਿੰਦੇ ਨੇ, ਕਹਿੰਦੇ ਸੰਮੇਲਨ ਬੁਲਾ ਲਿਆ, ਇਨਵੈਸਟਰ ਸੰਮੇਲਨ ਬੁਲਾ ਲਿਆ, ਕਹਿੰਦੇ ਪਰ ਜਿਹੜੀਆਂ ਗੱਲਾਂ ਕਰਕੇ ਆਏ ਹੋ, BMW ਦੀ ਗੱਲ ਕਰਦੇ ਸੀ, ਮਸ਼ਰੀ ਦੇ ਸੈਂਸਰਾਂ ਤੇ ਪਹੁੰਚ ਗਈ ਉਹ ਗੱਲ, BMW ਦੀ ਗੱਲ ਕਿੱਥੇ ਆ? ਝੂਠ ਨਾ ਬੋਲੋ ਲੋਕਾਂ ਨਾਲ, ਝੂਠ ਬੋਲਦੇ ਉਹ ਤੁਹਾਨੂੰ ਕਹਿ ਰਹੇ ਨੇ, ਸਾਨੂੰ ਕਹਿ ਰਹੇ ਸੁਖਬੀਰ ਬਾਦਲ ਜੀ 5 ਵਾਰ ਉਹਦਾ ਪਿਤਾ ਜੀ ਪੰਜਾਬ ਦਾ ਮੁੱਖ ਮੰਤਰੀ ਰਿਹਾ, 5 ਵਾਰ ਸਭ ਤੋਂ ਲੰਮਾ ਸਮਾਂ ਰਾਜ ਕੀਤਾ ਜੀ ਉਹਨਾਂ ਨੇ ਪੰਜਾਬ ਦੇ ਵਿੱਚ। ਮੈਂ ਪਰਸੋਂ ਚੌਥ ਇੱਕ ਬੰਦੇ ਨੂੰ ਪੁੱਛ ਰਿਹਾ ਜੀ ਬਾਦਲ ਸਾਹਿਬ 5 ਵਾਰਾਂ ਚੀਫ ਮਿਨਿਸਟਰ ਰਹੇ, ਕੀ ਦੇ ਕੇ ਗਏ ਪੰਜਾਬ ਨੂੰ? ਜਦੋਂ ਗਏ 3,00,000 ਕਰੋੜ ਦਾ ਕਰਜ਼ਾ, ਖੁਦਕਸ਼ੀਆਂ, ਨਸ਼ੇ, ਤੁਹਾਡੇ ਗੈਂਗਸਟਰ ਤੁਹਾਡੀ ਰੋਡਵੇਜ ਖਾ ਗਏ, ਸਕੂਲਾਂ ਦਾ ਬੁਰਾ ਹਾਲ, ਹਸਪਤਾਲਾਂ ਦਾ ਬੁਰਾ ਹਾਲ, ਮੈਂ ਕਿਹਾ ਜੀ ਉਹ ਦੇ ਕੇ ਕੀ ਗਏ, ਜੇ ਉਹਨਾਂ ਨੇ ਦੱਸਣਾ ਹੋਇਆ ਵੀ ਦੇ ਕੇ ਕੀ ਗਏ, ਉਹ ਕਹਿੰਦੇ ਜੀ ਸੁਖਬੀਰ ਬਾਦਲ ਦੇ ਗਏ ਪੰਜਾਬ ਦੇ ਲੋਕਾਂ ਨੂੰ, ਜਿੰਨੇ 80 ਦੀਆਂ ਸੀਟਾਂ ਪੰਥ ਦੀਆਂ 2 ਲੈਣ ਦੀਆਂ, ਅਗਲੀਆਂ ਤਾਂ 2 ਵੀ ਨਹੀਂ ਆਉਣੀਆਂ। ਉਹ ਜਦ ਸੁਖਬੀਰ ਬਾਦਲ ਬੋਲਦਾ ਨਾ, ਦੋਵਾਂ ਤੋਂ ਖਾਲੀ ਹੋ ਜੂ ਸਰ, ਇੰਨੀ ਕੋਈ ਵੀ ਪੱਲੇ ਹਲੇ ਲੋਕਾਂ ਨੇ ਰੱਦ ਕੀਤੇ ਆ। ਹੁਣ ਜਾਤੀ ਦੋਸ਼ਾਂ ਦੇ ਉੱਤੇ ਆਏ, ਕਦੀ ਮਾਨ 'ਤੇ ਦੋਸ਼ ਲਾਉਂਦਾ ਵੀ ਨਾ, ਕਦੀ ਕਿਸੇ 'ਤੇ ਲਾਉਂਦਾ ਪਿਆ, ਕਿਉਂਕਿ ਮੁੱਦਿਆਂ ਦੀ ਕੋਈ ਗੱਲ ਹੀ ਨਹੀਂ ਹੈਗੀ, ਮੁੱਦਿਆਂ ਦਾ ਕੀਤਾ ਕੀ?
ਸਰ ਭਗਵੰਤ ਮਾਨ ਨੂੰ 10 ਮਹੀਨਿਆਂ ਦਾ ਪੁੱਛਣ ਦੀ ਬਜਾਏ ਪਹਿਲਾਂ 5 ਵਾਰ ਦਾ ਹਿਸਾਬ ਦਿਓ ਸੁਖਬੀਰ ਬਾਦਲ। ਉਹਦੇ ਬਾਪ ਨੇ ਕੀ ਕੀਤਾ, 5 ਵਾਰ ਮੁੱਖ ਮੰਤਰੀ ਦਾ, ਸਾਰੇ ਪੰਜਾਬ ਦੇ ਮੁੰਡੇ ਕੁੜੀਆਂ ਬਾਹਰਲੇ ਦੇਸ਼ਾਂ ਜਹਾਜ਼ਾਂ 'ਤੇ ਚੜ੍ਹ ਗਏ ਯਾਰ। ਕਿੰਨਾ ਪ੍ਰਵਾਸ ਹੋਇਆ ਇਹਨਾਂ ਦੇ ਰਾਜ 'ਚ, ਹੋਇਆ ਕਿੰਨਾ ਕਿੰਨਾ ਗੈਂਗਸਟਰ ਬਣਿਆ ਇਹਨਾਂ ਦੇ ਰਾਜ 'ਚ, ਹੋਇਆ ਕਿੰਨੇ ਨਸ਼ੇ ਨਾ ਮਰੇ ਇਹਨਾਂ ਦੇ ਰਾਜ 'ਚ ਹੋਏ। ਇਹ ਯਾਰ ਉੱਦਾਂ ਹੀ ਗੱਲਾਂ ਕਰੀ ਜਾਂਦੇ, ਵਿਰੋਧ ਹੀ ਕਰੀ ਜਾਂਦੇ, ਨਾ ਕੋਈ ਗੱਲ ਨਾ ਕੋਈ ਬਾਤ। ਜਾਂ ਦੱਸਣ ਖੁੱਲ੍ਹਾ ਚੈਲੰਜ ਆ ਜੀ ਤੁਹਾਡੇ ਦਾ, ਹੀ ਖੁੱਲ੍ਹਾ ਚੈਲੰਜ ਆ ਸੁਖਬੀਰ ਬਾਦਲ ਨੂੰ। ਜਿੱਥੇ ਮਰਜ਼ੀ ਆਵੇ ਜੀ ਮੈਂ 10 ਮਹੀਨਿਆਂ ਦਾ ਹਿਸਾਬ ਦੇਣਾ, ਸੁਖਬੀਰ ਬਾਦ 5 ਵਾਰ ਆਪਣੇ ਬਾਪ ਦੇ ਰਾਜ ਦਾ ਹਿਸਾਬ ਦੇਵੇ ਕਿ ਉਹਨੇ ਪੰਜਾਬ ਦੇ ਕੀ ਕੌਣ ਕਹਿੰਦੇ ਉਹ 5 ਵਾਰ ਦਿੱਤੀ ਪੰਜਾਬ ਦੇ ਲੋਕਾਂ ਬੇੜਾ ਗੱਲ ਕਰਦਾ ਤੁਸੀਂ 2 ਘੰਟੇ ਕਹਿੰਦੇ ਯਾਰ 5 ਵਾਰ ਦਿੱਤੀ। ਮੈਂ ਕਿਸਾਨਾਂ ਦਾ ਲੀਡਰ ਹਾਂ ਜੀ, ਮੈਂ ਕਿਸਾਨਾਂ ਦਾ ਲੀਡਰ ਆ, ਸਮਝਦੇ ਕਿਹਦੀ ਗੱਲ। ਉਹ 5 ਵਾਰ ਦੇ ਕੇ ਲੋਕਾਂ ਵੇਖ ਲਈ ਯਾਰ ਪੰਜਾਬ ਦਾ, ਅਜੇ 2 ਘੰਟੇ ਮੰਗੀ ਜਾਂਦਾ ਤੂੰ। ਜਿਹੜਾ ਬੰਦਾ ਕਰਪਸ਼ਨ ਕਰੂ ਸਰ ਉਸ ਬੰਦੇ ਦੇ ਖਿਲਾਫ਼ ਕਾਰਵਾਈ ਹੋਊ, ਚਾਹੇ ਆਪਣਾ ਤੇ ਚਾਹੇ ਬਗਾਨਾ। ਮੈਂ ਕਹਿੰਦਾ ਕੋਈ ਨੀ, ਫਿਰ ਕਰਤੀ ਨਾ ਕਰਤੀ ਸਰ। ਸਰ ਭਗਵੰਤ ਮਾਨ ਕੋ ਕੈਪਟਨ ਅਮਰਿੰਦਰ ਸੀ ਜਿਹਨੇ ਮਾਂ ਹੀ ਆਪਣੇ ਰਾਜ ਚ ਕੀ ਕਿਤੇ ਚੋਰਾਂ ਨੂੰ ਸਾਧੂ ਬਣਾ ਛੱਡਿਆ, ਉਹ ਚੋਰਾਂ ਨੂੰ ਸਾਧੂ ਬਣਾਉਣ ਤੇ ਲੱਗਾ ਸੀ। ਇਹਦੀ ਰੀਸ ਕਰ ਲੈਣਗੇ ਭਗਵੰਤ ਮਾਨ ਦੀ ਰੀਸ ਕਰ ਲੈਣਗੇ ਅਕਾਲੀ ਕਾਂਗਰਸ ਸੀ, ਉਹਨਾਂ ਘਰ ਕਰਕੇ ਦਿਖਾਓ ਯਾਰ। ਕਿਤੇ ਨੀ, ਮੈਂ ਤਾਂ ਕਹਿੰਦਾ ਜਿੰਨੇ ਕਰਪਸ਼ਨ ਕੀਤੀ ਹਰ ਇੱਕ ਤੇ ਐਕਸ਼ਨ ਹੋਊ, ਕਿਉਂ ਨੀ ਹੋਊਗਾ, ਸਭ ਦੀ ਕਾਨੂੰਨ ਬਰਾਬਰ ਹੈ।